ਸਾਈਨ ਮਿੱਤਰਾਂ ਦੇ ਕਾਲਜੇ ਤੇ ਕਰਦੀ ਨਹੀਂ ਤੇਰੇ ਮੇਰੇ ਅੱਠ ਰਲਦੇ ਉਹ ਗੁਣ ਜੱਟ ਨਾਰ ਲਾਲੀ ਜਦੋਂ ਮਰਦੀ ਨਹੀਂ ਤੇਰੇ ਮੇਰੇ ਅੱਠ ਰਲਦੇ। ਹਾਂਜੀ ਸਵਾਗਤ ਕਰਦੇ ਹਾਂ ਤੁਹਾਡਾ ਆਪਣੇ YouTube ਚੈਨਲ ਟੈਕਨੀਕਲ ਸੰਧੂ ਤੇ ਉਮੀਦ ਕਰਦੇ ਹਾਂ ਸਭ ਠੀਕ ਹੋਵੋਗੇ। ਤੇ ਜਿੱਦਾਂ ਤੁਸੀਂ ਵੀਡੀਓ ਸਟਾਰਟਿੰਗ ਵਿੱਚ ਦੇਖਿਆ ਸੀਗਾ ਵੀ ਇਹ ਇਫੈਕਟ ਚੱਲ ਰਿਹਾ ਵੀ ਤੇ ਉਹ ਸਲੋ ਵੀ ਹੋ ਰਿਹਾ ਤੇ ਤੇਜ਼ ਵੀ ਹੋ ਰਿਹਾ ਤੇ ਉਹ ਇਫੈਕਟ ਆਪਾਂ ਲਾਉਣਾ ਕਿਵੇਂ ਆ ਤੇ ਉਹ ਦੱਸਾਂਗੇ ਇਸ ਵੀਡੀਓ ਦੇ ਵਿੱਚ। ਤੇ ਫਿਰ ਆਪਾਂ ਸਾਰਿਆਂ ਤੋਂ ਪਹਿਲਾਂ ਕਾਈਨਮਾਸਟਰ ਐਪਲੀਕੇਸ਼ਨ ਖੋਲ ਲੈਣਾਗਾ। ਹਾਂਜੀ ਕਾਈਨਮਾਸਟਰ ਖੋਲਣ ਤੋਂ ਬਾਅਦ ਤੁਸੀਂ ਇੱਥੇ ਪਲੱਸ ਦੇ ਅੰਦਰ ਟੱਚ ਕਰਨਾ ਤੇ ਇਹਨਾਂ ਤਿੰਨਾਂ ਰੇਸ਼ਿਓ 'ਚ ਕੋਈ ਵੀ ਇੱਕ ਰੇਸ਼ਿਓ ਸਿਲੈਕਟ ਕਰ ਲਓ। ਜਿਵੇਂ ਕਿ ਆਪਾਂ 1.1 ਰੇਸ਼ਿਓ ਸਿਲੈਕਟ ਕਰ ਲਈ ਤੇ ਸਿਲੈਕਟ ਕਰਨ ਤੋਂ ਬਾਅਦ ਆਪਾਂ ਇੱਥੇ ਮੀਡੀਆ ਦੇ ਵਿੱਚ ਜਾਣਾ ਤੇ ਮੀਡੀਆ ਦੇ ਵਿੱਚ ਜਾਣ ਤੋਂ ਬਾਅਦ ਆਪਾਂ ਰਿਮੂਵ ਕੰਟੈਂਟ ਦੇ ਵਿੱਚੋਂ ਇੱਕ ਫੋਟੋ ਲੈ ਕੇ ਆਉਣਾ ਜੀ ਤੇ ਆਪਾਂ ਸਟੇਟਸ ਬਣਾਉਣਾ ਹੁਣ। ਤੇ ਇਹਦਾ ਲਿੰਕ ਮੈਂ ਡਿਸਕ੍ਰਿਪਸ਼ਨ 'ਚ ਪਾ ਦੂੰਗਾ, ਉੱਥੋਂ ਡਾਊਨਲੋਡ ਕਰ ਲਿਓ ਤੇ ਤੁਸੀਂ ਵੇਖ ਸਕਦੇ ਹੋ ਫੋਟੋ ਵੀ ਘੈਂਟ ਆ ਤੇ ਉਹ ਵੀ ਘੈਂਟ ਆ ਤੇ ਜਾਨੀ ਸਾਰਾ ਕੁਝ ਹੀ ਘੈਂਟ ਆ। ਤੇ ਫਿਰ ਆਪਾਂ ਇੱਥੇ ਜਾਣਾ ਕਲਰ ਐਡਜਸਟਮੈਂਟ ਦੇ ਵਿੱਚ ਤੇ ਐਡਜਸਟਮੈਂਟ ਇੱਥੇ ਆਪਦੇ ਹਿਸਾਬ ਨਾਲ ਸੈੱਟ ਕਰ ਲਿਓ। ਤੇ ਫਿਰ ਆਪਾਂ ਇਹਦੀ ਲੈਂਥ ਵਧਾ ਲੈਣੀ ਆ ਹੁਣ 30 ਸਕਿੰਟਾਂ ਤੱਕ ਜਿੱਥੋਂ ਤੱਕ ਆਪਾਂ ਸਟੇਟਸ ਬਣਾਉਣਾ ਹੋਊਗਾ। ਤੇ ਫਿਰ ਆਪਾਂ ਇੱਥੇ ਲੇਅਰ ਦੇ ਵਿੱਚ ਜਾਣਾ ਤੇ ਮੀਡੀਆ ਦੇ ਵਿੱਚ ਜਾਣਾ ਤੇ ਫਿਰ ਆਪਾਂ ਜਿਹੜੀ ਸਟਾਰਟਿੰਗ ਦੇ ਵਿੱਚ ਰੈੱਡ ਸਕਰੀਨ ਲਾਈ ਸੀਗੀ ਉਹ ਲੈ ਕੇ ਆਉਣੀ ਆ। ਤੇ ਰੈੱਡ ਸਕਰੀਨ ਇਹ ਹੈਗੀ 36 ਰੈਕਸ ਬਾਈ ਵਾਲਿਆਂ ਦੀ। ਬਾਈ ਦਾ ਬਹੁਤ ਹੀ ਬਹੁਤ ਧੰਨਵਾਦ, ਬਾਈ ਦੀ ਵੀਡੀਓ ਆਪਾਂ ਯੂਜ਼ ਕਰਦੇ ਹਾਂ। ਬਾਈ ਦੀ ਵੀਡੀਓ ਘੈਂਟ ਹੁੰਦੀ ਆ ਤਾਂ ਇਹਨਾਂ ਦਾ YouTube ਚੈਨਲ ਵੀ ਤੁਸੀਂ ਚੈੱਕ ਕਰ ਸਕਦੇ ਹੋ। 36 ਰੈਕਸ ਭਰ ਕੇ ਆ ਜਾਊਗਾ। ਤੇ ਹੁਣ ਆਪਾਂ ਬਹੁਤ ਪੰਪ ਭਰ ਦਿੱਤੇ, ਹੁਣ ਆਪਾਂ ਬਾਈ ਦਾ ਲੋਗੋ ਕ੍ਰੋਪ ਕਰ ਲਈਏ। ਤੇ ਫਿਰ ਆਪਾਂ ਤੇ ਕਰੋਮਾ ਕੀ ਦੇ ਵਿੱਚ ਇਹਨਾਂ ਤੇ ਕਰੋਮਾ ਕੀ ਕਰ ਲੈਣੀ ਆਪਾਂ ਇਨੇਬਲ। ਤੇ ਇਨੇਬਲ ਕਰਨ ਤੋਂ ਬਾਅਦ ਆਪਾਂ ਇੱਥੇ ਵੇਖ ਸਕਦੇ ਜਿੱਥੇ ਥੱਲੇ ਆਪਣਾ ਲਿਖਿਆ ਵਾ ਯੈਲੋ ਕਲਰ ਦੇ ਵਿੱਚ ਇਹ ਸੈੱਟ ਨਹੀਂ ਬੈਠਿਆ ਤੇ ਆਪਾਂ ਇਹਦੇ ਕਰਕੇ ਜਾਣਾ ਆਪਾਂ ਕਲਰ ਐਡਜਸਟਮੈਂਟ ਦੇ ਵਿੱਚ ਤੇ ਐਡਜਸਟਮੈਂਟ ਆਪਣੀ ਜਿਹੜੀ ਸੈਂਟਰ ਵਾਲੀ ਹੋਊਗੀ ਉਹ ਤਾਂ ਉਹਨੂੰ ਕਰ ਲੈਣੀ ਆ। ਤੇ ਫਿਰ ਆਪਾਂ ਇੱਥੇ ਜਾਣਾ ਬੈਕ ਤੇ ਫਿਰ ਜਿਹੜੀ ਇੱਥੇ ਹੋਊਗੀ ਰੈੱਡ ਸਕਰੀਨ ਇਹਦਾ ਸਾਈਜ਼ ਆਪਦੇ ਹਿਸਾਬ ਨਾਲ ਵੇਖ ਲਓ। ਤੇ ਫਿਰ ਆਪਾਂ ਇਹਨੂੰ ਇੱਥੇ ਥੱਲੇ ਕਰਕੇ ਲਾ ਲੈਣਾ ਤੇ ਓਕੇ ਤੇ ਕਿਰਾਂ ਟੱਚ ਕਰ ਦਿਓ। ਤੇ ਫਿਰ ਆਪਾਂ ਲੇਅਰ ਦੇ ਵਿੱਚ ਟੱਚ ਕਰਨਾ ਤੇ ਹੈਂਡਰਾਈਟਿੰਗ ਦੇ ਵਿੱਚ ਤੇ ਜਿਹੜਾ ਵੈਟ ਜਿਹਾ ਕਰਦੇ ਹੁੰਦੇ ਉਹ ਵੇਖ ਲਓ ਕਿਵੇਂ ਕਰਨਾ, ਕਿਉਂਕਿ ਕਈਆਂ ਨੂੰ ਹਜੇ ਨਹੀਂ ਆਉਂਦਾ ਤੇ ਕਮੈਂਟ ਕਰਕੇ ਪੁੱਛਦੇ ਹੁੰਦੇ ਆ ਤਾਂ ਉਹ ਵੀ ਥੋੜ੍ਹਾ ਜਿਹਾ ਹੁਣ ਧਿਆਨ ਦੇ ਲੈਣ। ਤੇ ਫਿਰ ਆਪਾਂ ਵੈਟ ਕਰਤਾ ਤੇ ਇਹਦਾ ਸਾਈਜ਼ ਬਿਗ ਕਰਕੇ ਤੇ 3 ਡੋਟ 'ਤੇ ਟੱਚ ਕਰਨਾ ਤੇ ਸੈਂਡ ਟੂ ਬੈਕ ਕਰਨ ਤੇ ਜਿਹੜੀ ਅਲਫਾ ਪੇਸਟ ਹੋਊਗੀ ਆਪਦੇ ਹਿਸਾਬ ਨਾਲ ਇੰਨੀ ਕੁ ਰੱਖ ਲਿਓ ਬਹੁਤ ਹੁਣ ਇੱਥੇ। ਤੇ ਫਿਰ ਆਪਾਂ ਇਹਦੀ ਵੀ ਲੈਂਥ ਵਧਾ ਲੈਣੀ ਹੁਣ ਤੇ ਲੈਂਥ ਵਧਾਉਣ ਤੋਂ ਬਾਅਦ ਆਪਾਂ ਕਿਰਾਂ ਓਕੇ 'ਤੇ ਟੱਚ ਕਰਨਾ। ਤੇ ਫਿਰ ਮੈਂ ਜਿਹੜਾ ਇੱਥੇ ਹੁਣ ਇਫੈਕਟ ਲੈ ਕੇ ਆਊਂਗਾ ਉਹਦਾ ਲਿੰਕ ਡਿਸਕ੍ਰਿਪਸ਼ਨ 'ਚ ਪਾ ਦੂੰਗਾ ਤੇ ਉੱਥੋਂ ਡਾਊਨਲੋਡ ਕਰ ਲਿਓ। ਤੇ ਲਿੰਕ ਨੇ ਕੋਈ ਵੀ ਪਾਸਵਰਡ ਨਹੀਂ ਮੰਗਣਾ, ਤੁਸੀਂ ਸੈਂਪਲੀ ਡਾਊਨਲੋਡ ਕਰ ਸਕਦੇ ਹੋ। ਤੇ ਫਿਰ ਆਪਾਂ ਇੱਥੇ ਲੇਅਰ ਦੇ ਵਿੱਚ ਜਾਣਾ ਤੇ ਮੀਡੀਆ ਦੇ ਵਿੱਚ ਤੇ ਜਿਹੜਾ ਆਪਾਂ ਇੱਥੇ ਇਫੈਕਟ ਲਾਵਾਂਗੇ ਤੁਹਾਨੂੰ ਉਹਦਾ ਮੈਂ ਕਈ ਨਾਲ ਲਿੰਕ ਡਿਸਕ੍ਰਿਪਸ਼ਨ 'ਚ ਹੋਊਗਾ, ਉੱਥੋਂ ਡਾਊਨਲੋਡ ਕਰ ਲਿਓ। ਤੇ ਬਾਕੀ ਜੇ ਕੋਈ ਕਮੈਂਟ ਕਰਕੇ ਪੁੱਛਦਾ ਹੁੰਦਾ ਤਾਂ ਕੋਈ ਗੱਲਬਾਤ ਦੱਸ ਦਿਆ ਕਰੋ, ਤੁਹਾਨੂੰ ਪਤਾ ਹੁੰਦਾ ਹੈਗਾ। ਤੇ ਫਿਰ ਆਪਾਂ ਇੱਥੇ ਵੋਲੀਅਮ ਬੰਦ ਕਰ ਦੇਣੀ ਹੈ ਇਹਦੀ, ਕਿਉਂਕਿ ਵੋਲੀਅਮ ਤੁਸੀਂ ਸੁਣ ਸਕਦੇ ਹੋ ਕਿਹੋ ਜਿਹੀ ਆਪਾਂ ਸੁਣਾਈ ਦਿੰਦੇ ਇੱਕ ਵਾਰੀ। ਇਹਦੀ ਹੁਣ ਆਪਾਂ ਕਰ ਦੇਗੇ ਬੰਦ ਤੇ ਆਪਾਂ ਸੁਣਦੇ ਹਾਂ ਕੀ ਕਹਿੰਦਾ ਇਹ। तो फ्रेंड्स इस वाले लाइव डिबेट वीडियो का लिंक मैं डिस्क्रिप्शन पर दे दिया हूँ, आप जाके डाउनलोड कर सकते हो। और आप ਬਾਈ ਨੂੰ ਗਾਣੇ ਕੱਢਣੇ ਚਾਹੀਦੇ ਇੰਨੀ ਘੈਂਟ ਆਵਾਜ਼ ਆ ਬਾਈ ਦੀ ਤੇ ਤਾਂ ਜੋ ਆਪਾਂ ਨੂੰ ਸਾਊਂਡ ਬੰਦ ਕਰਨੀ ਪੈ ਗਈ, ਐਵੇਂ ਕੋਈ ਕੁੜੀ ਫਿਦਾ ਨਾ ਹੋ ਜਾਏ ਇਹਦੇ ਤੇ ਫਿਰ ਜਿਹੜੀ ਆਪਣੀ ਰੈੱਡ ਸਕਰੀਨ ਹੋਊਗੀ ਆਪਾਂ ਇਹਦੀ ਸਾਊਂਡ ਹੁਣ ਕਰ ਲੈਣੀ ਹੈ ਇਨੇਬਲ। ਤੇ ਫਿਰ ਆਪਾਂ ਇੱਥੇ ਜਿਹੜੀ ਬਲੈਕ ਸਕਰੀਨ ਹੋਊਗੀ ਇਹ 'ਤੇ ਟੱਚ ਕਰਕੇ ਆਪਾਂ ਥੱਲੇ ਜਾਣਾ ਇੱਥੇ ਬਲੈਂਡਿੰਗ ਲਿਪਸ ਦੇ ਵਿੱਚ ਤੇ ਆਪਾਂ ਸਕਰੀਨ 'ਤੇ ਟੱਚ ਕਰ ਦੇਣਾ। ਤੇ ਸਕਰੀਨ 'ਤੇ ਟੱਚ ਕਰਨ ਤੋਂ ਬਾਅਦ ਆਪਾਂ ਮਾੜੀ ਮੋਟੀ 'ਤੇ ਸੈਟਿੰਗ ਕਰਨੀ ਹੋਊਗੀ ਕਲਰ ਐਡਜਸਟਮੈਂਟ ਦੀ ਤੇ ਉਹ ਵੇਖ ਲਓ ਕਿਵੇਂ ਕਰਨੀ ਆ। ਬਾਕੀ ਦਾ ਤੁਸੀਂ ਆਪਦੇ ਹਿਸਾਬ ਨਾਲ ਵੇਖ ਲਓ ਕਿਉਂਕਿ ਫੋਟੋ 'ਤੇ ਡਿਪੈਂਡ ਕਰਦਾ ਹੁੰਦਾ ਹੈਗਾ। ਤੇ ਜੇ ਆਪਾਂ ਇੱਥੇ ਫੋਟੋ ਇਹ ਡਾਰਕ ਵਾਲੀ ਆ ਤੇ ਜੇ ਆਪਾਂ ਕੋਈ ਇੱਥੇ ਲਾਈਟ ਫੋਟੋ ਲਿਆ ਜਿਵੇਂ ਬੈਕਗਰਾਊਂਡ ਵਾਈਟ ਬੋਰਡ ਜਾਂ ਹੋਵੇ ਤੇ ਉਹ 'ਤੇ ਆਪਾਂ ਨੂੰ ਐਡਜਸਟਮੈਂਟ ਹੋਰ ਕਰਨੀ ਪੈਂਦੀ ਹੁੰਦੀ ਹੈ ਤੇ ਫੋਟੋ 'ਤੇ ਡਿਪੈਂਡ ਕਰਦੀ ਹੈ। ਤੇ ਆਪਦੇ ਹਿਸਾਬ ਨਾਲ ਵੇਖ ਲਓ ਹੁਣ ਕਿਵੇਂ ਕਰਨੀ ਹੈ ਤੁਸੀਂ। ਤੇ ਫਿਰ ਆਪਾਂ ਇਹ 'ਤੇ ਟੱਚ ਕਰਕੇ ਸੈਂਡ ਟੂ ਬੈਕ ਕਰ ਦਈਏ ਕਿਉਂਕਿ ਫਿਰ ਕਲੀਅਰਟੀ ਲੋਕਾਂ ਦੀ ਦੂਜਿਆਂ ਦੀ ਆ ਜਿਹੜੀ ਆਪਣੀ ਰੈੱਡ ਸਕਰੀਨ ਇਹਨਾਂ 'ਤੇ ਘੱਟ ਜਾਂਦੀ ਆ। ਹਾਂ ਤੁਸੀਂ ਵੇਖ ਸਕਦੇ ਹੋ ਸਲੋ ਵੀ ਆਪੇ ਹੋ ਜਾਂਦਾ ਤੇ ਫਸਟ ਵੀ ਆਪੇ ਹੋ ਜਾਂਦਾ ਤੇ ਫੈਟ ਦੇ ਵਿੱਚ ਹੀ ਸਾਰਾ ਕੁਝ ਪਾਇਆ ਵਾ ਆਪਣਾ। ਤੇ ਫਿਰ ਆਪਾਂ ਲੇਅਰ ਦੇ ਵਿੱਚ ਆ ਕੇ ਮੀਡੀਆ ਦੇ ਵਿੱਚ ਜਾਣਾ ਤੇ ਆਪਾਂ ਇੱਥੇ ਬਾਰਡਰ ਲੈ ਜੀ ਜਿਹੜਾ ਆਪਾਂ ਲਾਉਣੇ ਹੁੰਦੇ ਹੁਣ। ਤੇ ਜਿਹੜਾ ਤਾਂ ਤੁਹਾਨੂੰ ਪਤਾ ਹੈ ਆਪਾਂ ਬਾਰਡਰ ਕਿਹੜਾ ਯੂਜ਼ ਕਰਨ ਲੱਗ ਗਏ, ਇਹ ਨਹੀਂ ਕਰਦੇ ਆਪਾਂ ਯੂਜ਼ ਹੋਰ ਕਰਦੇ ਹਾਂ। ਤਾਂ ਕੱਲ੍ਹ ਵਾਲੀ ਆਪਣੀ ਵੀਡੀਓ ਆਈ ਸੀਗੀ ਉਹ ਵੀ ਵੇਖ ਲਓ, ਜਿਨ੍ਹਾਂ ਨੇ ਨਹੀਂ ਵੇਖੀ ਉਹ ਵੇਖ ਲਓ ਕਿਉਂਕਿ ਆਪਣੀ ਉਹਦੇ ਵਿੱਚ ਪਤਾ ਕੀ ਸੀਗਾ ਤੁਹਾਨੂੰ ਦਿਖਾਈ ਜੇ ਹੁਣ ਉਹ ਵੀ ਆਪਾਂ ਲਾ ਦਈਏ ਇੱਥੇ ਪਹਿਲਾਂ ਉਹਦੇ ਵਿੱਚ ਤੁਹਾਨੂੰ ਆਪਾਂ ਇਹਦੇ ਬਾਰੇ ਦੱਸਿਆ ਸੀਗਾ। ਤੇ ਹਜੇ ਜਿਨ੍ਹਾਂ ਨੇ ਨਹੀਂ ਵੇਖੀ ਉਹ ਵੀ ਜਾ ਕੇ ਵੇਖ ਲਓ, ਆਪਾਂ ਕੱਲ੍ਹ ਵੀਡੀਓ ਪਾਈ ਸੀਗੀ ਇਹ। ਤੇ ਕਿੰਨਾ ਵੀਰਾਂ ਨੇ ਵੀਡੀਓ ਵੇਖ ਲਈ ਕਮੈਂਟ ਕਰਕੇ ਜ਼ਰੂਰ ਦੱਸਣ ਵੀ ਆਪਣੀ ਜਿਹੜੀ ਆ ਵੀਡੀਓ ਸੀਗੀ ਕਿਵੇਂ ਲੱਗੀ। ਤੇ ਕਿਉਂਕਿ ਬਹੁਤ ਇਹ ਚੱਲ ਰਿਹਾ ਸੀਗਾ ਟਰੈਂਡ ਜਿਹਾ ਤੇ ਆਪਾਂ ਹੁਣੇ ਟਰੈਂਡ ਜਿਹਾ ਚਲਾਇਆ ਹੈਗਾ। ਤੇ ਚੱਲਿਆ ਤਾਂ ਪਹਿਲਾਂ ਤਾਂ ਸੀਗਾ ਪਰ ਆਪਾਂ ਵੀਡੀਓ ਹੁਣ ਬਣਾਈ ਹੈ ਪੰਜਾਬੀ ਦੇ ਵਿੱਚ ਤਾਂ ਤੁਸੀਂ ਵੇਖਣੀ ਹੋਣੀ, ਪਹਿਲਾਂ ਸ਼ਾਇਦ ਹਿੰਦੀ ਦੇ ਵਿੱਚ ਵੇਖੀ ਹੋਊਗੀ, ਜੇ ਵੇਖੀ ਹੋਈ ਤਾਂ ਜਿਹੜੀ ਇਹਦੀ ਸਾਊਂਡ ਹੋਊਗੀ ਉਹ ਤਾਂ ਬੰਦ ਕੀਤੀ ਸੀਗੀ। ਤੇ ਆਪਾਂ ਥੱਲੇ ਜਾਣਾ ਗਾ ਇੱਥੇ ਬਲੈਂਡਿੰਗ ਲਿਪਸ ਦੇ ਵਿੱਚ ਤਾਂ ਉਹ ਆਪਾਂ ਸਕਰੀਨ ਕਰ ਲੈਣਾ ਤੇ ਸਕਰੀਨ ਕਰਨ ਤੋਂ ਬਾਅਦ ਆਪਾਂ ਇੱਥੇ ਤਾਂ ਜਾਣਾ ਐਡਜਸਟਮੈਂਟ ਦੇ ਵਿੱਚ ਤਾਂ ਐਡਜਸਟਮੈਂਟ 'ਤੇ ਆਪਦੇ ਹਿਸਾਬ ਨਾਲ ਸੈੱਟ ਕਰ ਲਿਓ। ਹੁਣ ਬਾਹਲੀ ਤੱਕ ਕੀ ਲੋੜ ਆਪਾਂ ਨੂੰ ਇਹਦੀ ਤੇ 30 ਸਕਿੰਟ ਤੱਕ ਤਾਂ ਹੈਗੀ ਆ। ਤੇ ਆਪਾਂ ਇਹਦਾ ਸਾਈਜ਼ ਸਮੋਲ ਕਰਕੇ ਇਹਨੂੰ ਇੱਥੇ ਕਰਕੇ ਲਾ ਦਈਏ ਹੁਣ। ਤਾਂ ਫਿਰ ਆਪਾਂ ਇੱਥੇ ਅੱਗੇ ਜਾਣਾ ਤੇ ਲੇਅਰ ਦੇ ਵਿੱਚ ਤੇ ਮੀਡੀਆ ਦੇ ਵਿੱਚ ਤੇ ਜਿਹੜਾ ਮੈਂ ਕਿਹਾ ਸੀਗਾ ਬਾਰਡਰ ਲਾਉਣਾ ਹੁਣ ਆਪਾਂ ਤੇ ਬਾਰਡਰਾਂ ਦਾ ਲਿੰਕ ਡਿਸਕ੍ਰਿਪਸ਼ਨ 'ਚ ਹੋਊਗਾ ਜਿਹੜਾ ਮੈਂ ਜ਼ਿਆਦਾਤਰ ਯੂਜ਼ ਕਰਦਾ, ਤੁਹਾਨੂੰ ਪਤਾ ਹੀ ਹੈ ਕਿਹੜਾ ਉਹ ਹੁਣ।
ਤੇ ਕਿਹਨਾਂ ਲੱਭ ਲਗੇ ਬਸ ਇੱਥੇ ਆਹ ਬਾਰਡਰ ਚੂਜ਼ ਕਰਦੇ ਹੁੰਦੇ ਆ ਆਪਾਂ। ਤੇ ਇਹ ਬਾਰਡਰ ਆਪਾਂ ਲੈ ਕੇ ਆਉਣ ਤੋਂ ਬਾਅਦ ਸਾਈਜ਼ ਬਿਗ ਕਰਨਾ ਤੇ ਆਪਾਂ ਥੱਲੇ ਜਾਣਾ ਇੱਥੇ ਤੇ ਕਲਰ ਐਡਜਸਟਮੈਂਟ ਦੇ ਵਿੱਚ ਨਹੀਂ ਜਾਣਾ ਆਪਾਂ, ਬਲੈਂਡਿੰਗ ਕਲਰਸ ਦੇ ਵਿੱਚ ਜਾਣਾ ਤੇ ਸਕਰੀਨ ਕਰ ਲੈਣਾ ਆਪਾਂ। ਤੇ ਸਕਰੀਨ ਕਰਨ ਤੋਂ ਬਾਅਦ ਆਪਾਂ ਇੱਥੇ ਜਾਣਾ ਕਲਰ ਐਡਜਸਟਮੈਂਟ ਦੇ ਵਿੱਚ, ਉਹ ਆਪਾਂ ਐਂ ਕਰ ਦੇਣਾ ਤੇ ਕਿਉਂਕਿ ਤੁਸੀਂ ਵੇਖ ਸਕਦੇ ਹੋ ਫਰਕ ਪੈ ਗਿਆ ਕਾਫੀ। ਤੇ ਫਿਰ ਆਪਾਂ ਇਹਦੀ ਵੀ ਲੈਂਥ ਵਧਾ ਲੈਣੀ ਆ ਹੁਣ। ਤੇ ਲੈਂਥ ਵਧਾਉਣ ਤੋਂ ਬਾਅਦ ਤੁਸੀਂ ਵੇਖ ਸਕਦੇ ਹੋ ਕਿ ਆਪਾਂ ਇੱਥੇ ਕੀ ਸੈੱਟ ਕਰਨਾ ਹੁਣ, ਕਿਉਂਕਿ ਜਿਹੜੀ ਆਪਣੀ ਰੈਡ ਸਕਰੀਨ ਇੱਥੋਂ ਤੱਕ ਆ ਤਾਂ ਆਪਾਂ ਫੋਟੋ 'ਤੇ ਟੱਚ ਕਰਕੇ ਇੱਥੇ ਟੱਚ ਕਰਕੇ ਆਪਾਂ ਇਹ ਵੀ ਟ੍ਰਿਮ ਟੂ ਰੈਟ ਪਲੇ ਹੈਡ ਕਰ ਲੈਣਾ। ਤੇ ਬਾਕੀ ਆਪਣਾ ਉਹ ਲੋਗੋ ਰਹਿ ਗਿਆ, ਕੋਈ ਚੱਕਰ ਨਹੀਂ, ਆਪਾਂ ਬਾਅਦ 'ਚ ਲਾ ਲਾਂਗੇ ਹੁਣ। ਤਾਂ ਤੁਸੀਂ ਵੇਖ ਸਕਦੇ ਹੋ ਕਿ ਇੱਥੇ ਵੀ ਆਪਾਂ ਸਾਰੇ ਫਿਲਟਰ ਲਾਤੇ ਹੁਣ। ਤਾਂ ਥੋੜ੍ਹਾ ਆਪਾਂ ਅੱਗੇ ਕਰਕੇ ਵੀ ਵੇਖ ਲਈਏ ਹੁਣ। ਤਾਂ ਇਹਦੇ ਲਿੰਕ ਮੈਂ ਇੱਕ ਵਾਰੀ ਫਿਰ ਕਦੇ ਡਿਸਕ੍ਰਿਪਸ਼ਨ 'ਚ ਪਾਇਆ ਹੋਊਗਾ, ਉੱਥੋਂ ਡਾਊਨਲੋਡ ਕਰ ਲਿਓ। ਤੇ ਫਿਰ ਤਾਂ ਕਾਫੀ ਘੈਂਟ ਲੱਗਦਾ ਮੈਨੂੰ। ਤੇ ਤੁਸੀਂ ਕਮੈਂਟ ਕਰਕੇ ਦੱਸਿਓ ਵੀ ਤੁਹਾਨੂੰ ਆਪਣੀ ਅੱਜ ਦੀ ਵੀਡੀਓ ਕਿੱਦਾਂ ਲੱਗੀ। ਤੇ ਜੇ ਤੁਹਾਨੂੰ ਵੀਡੀਓ ਵਧੀਆ ਲੱਗੀ ਤਾਂ ਲਾਈਕ ਸ਼ੇਅਰ ਜ਼ਰੂਰ ਕਰਨਾ। ਤੇ ਜੇ ਤੁਸੀਂ ਆਪਣੇ ਚੈਨਲ 'ਤੇ ਨਵੇਂ ਹੋ ਤਾਂ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਕਿਉਂਕਿ ਅੱਗੇ ਇੱਦੋਂ ਵੀ ਘੈਂਟ ਵੀਡੀਓ ਆਉਂਦੀਆਂ ਰਹਿਣਗੀਆਂ। ਕਿਉਂਕਿ ਉਹਦੇ ਵਿੱਚ ਆਪਾਂ ਤੁਹਾਨੂੰ ਕੁਝ ਹੋਰ ਹੀ ਦੱਸਾਂਗੇ। ਹੋਰ ਦਾ ਮਤਲਬ ਉਹ ਨਹੀਂ ਵੀ ਜਿੱਥੇ ਤੁਸੀਂ ਉਹਨੂੰ ਸੋਚ ਲਿਆ, ਆਪਾਂ ਹੋਰ ਦਾ ਕੁਝ ਹੋਰ ਹੀ ਦੱਸਾਂਗੇ। ਤਾਂ ਚਲੋ ਠੀਕ ਹੈ, ਫਿਰ ਮਿਲਦੇ ਹਾਂ ਅਗਲੀ ਵੀਡੀਓ ਦੇ ਵਿੱਚ। ਵੀਡੀਓ ਦੇਖਣ ਲਈ ਆਪ ਸਭ ਦਾ ਬਹੁਤ ਹੀ ਬਹੁਤ ਧੰਨਵਾਦ।